ਘਰੇ ਪਹੁੰਚ ਗਏ ਨਾ ਚੀਵਾਸ ਚਾਹ ਦਾ ਚੀਵਾਸ ਇਹਦੇ ਹੈਗੇ ਦੋ ਅੰਡੇ ਹੁਣ ਸਾਨੂੰ ਟਾਈਮ ਪੀਰੀਅਡ ਵੀ ਨਹੀਂ ਪਤਾ ਕਾਰ ਵਾਸ਼ ਮੈਂ ਕਿਹਾ ਕਰ ਲਈ ਮੈਂ ਤਾਂ ਓਏ ਕੀ ਕਰਦਾ ਕੁਛ ਨਹੀਂ ਯਾਰ ਹਾਂ ਕਰਨ ਦਾ ਕੁਛ ਹੈ ਨਹੀਂ ਕੁਛ ਨਹੀਂ ਹੈਗਾ ਜਮਾ ਕੁਛ ਨਹੀਂ ਅੱਜ ਰੋਜ਼ਾ ਕਿਨਮਾ ਅੱਜ ਮਿਲਦਾ ਬਾਈਮਾ ਬਾਈਮਾ ਰੋਜ਼ਾ ਅਕਲਾਂ ਸ਼ਕਲਾਂ ਤੇ ਨਹੀਂ ਸੁੱਤੇ ਪੇ ਉੱਠ ਕੇ ਇਫਤਾਰੀ ਕੀਤੀ ਆ ਹਨਾ ਸਾਰਾ ਕੁਛ ਉਹਨੇ ਮੇਰਾ ਫੋਨ ਸੁੱਟਤਾ ਤੂੰ ਸੁੱਟੇ ਤੋੜੀ ਤੋੜੀ ਫਰਦਾ ਸਾਰੇ ਫੋਨ ਹਨਾ ਉਹਨੇ ਸੁੱਟਿਆ ਤੇ ਆਹੋ ਬੱਚੂ ਨਹੀਂ ਤੇ ਬਾਈ ਮਾ ਰੋਜ਼ਾ ਗੱਲ ਕੁਛ ਨਹੀਂ ਮਤਲਬ ਬੰਦਾ ਥੋੜਾ ਟਾਈਟ ਜਿਹਾ ਹੋ ਜਾਂਦਾ ਮੂੰਹ ਘਟਾ ਦੇ ਫਿਰ ਕਿਸੇ ਨੂੰ ਮੂੰਹ ਨਹੀਂ ਘਟਨੇ ਇਹ ਮੇਰਾ ਤਾਂ ਬੜਾ ਫੁੱਲ ਗਿਆ ਐਕਸਰਸਾਈਜ਼ਾਂ ਕਰਕੇ ਘਟਣਗੇ ਆਪਾਂ ਉਹ ਕਰਦੇ ਨਹੀਂ ਰਿਕੁਆਇਰਮੈਂਟ ਆ ਠੀਕ ਆ ਅੱਛਾ ਜੀ ਵੈਲਕਮ ਆ ਤੁਹਾਡੇ ਇੱਕ ਨਿਊ ਵਲੌਗ ਦੇ ਵਿੱਚ ਤੇ ਜਿਹੜਾ ਬੰਦਾ ਕੋਈ ਨਵਾਂ ਆਇਆ ਜਾਂ ਕੋਈ ਦੇਖ ਰਿਹਾ ਸਾਡਾ ਵੀਰ ਭੈਣ ਭਰਾ ਜੋ ਵੀ ਆਂਟੀ ਅੰਕਲ ਚਾਚਾ ਤਾਇਆ ਮਾਮਾ ਜੋ ਵੀ ਹਨਾ ਤਾਂ ਉਹ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਸਹੀ ਹੈ ਤੇ ਇਹ ਆਪਣਾ ਹੈਗਾ ਉਹ ਆਪਦੀ ਮਾਂ ਨੂੰ ਲੱਭਦਾ ਫਿਰਦਾ ਠੀਕ ਹੈ ਤੇ ਹੁਣ ਆਪਾਂ ਕਰਦੇ ਕੈਰੀ ਔਨ ਵਲੌਗ ਸਟਾਰਟ ਕੀਤਾ ਵੱਜਦੇ ਆ ਸੱਤ ਸੱਤ ਸਾਢੇ ਸੱਤ ਦਾ ਟਾਈਮ ਆ ਯੈਸ ਤੇ ਹੁਣ ਆਪਾਂ ਦੱਸ ਦਿਓ ਸਾਨੂੰ ਕੀ ਐਕਟੀਵਿਟੀ ਆਹੀ ਘਰੇ ਹੀ ਰਹਿਣਾ ਆਪਾਂ ਘਰੇ ਹੀ ਲੇਕਿਨ ਆਪਣਾ ਇੱਕ ਇੱਕ ਹੈਗਾ ਇਹ ਘਰ ਦੇ ਵਿੱਚ ਨਾ ਆਪਣੇ ਇੱਕ ਮੈਂਬਰ ਮੈਂਬਰ ਦੀ ਤਰ੍ਹਾਂ ਇੱਕ ਜੁੜਿਆ ਸਾਡੇ ਨਾਲ ਹਨਾ ਬੰਦਾ ਬਾਲਕਨੀ 'ਚ ਬੈਠਾ ਹੋ ਤੁਹਾਨੂੰ ਮੈਂ ਦਿਖਾਉਂਦਾ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਕੀ ਹਿਸਾਬ ਆ ਹਨਾ ਅਤੇ ਆਜੋ ਇੱਕ ਇੱਕ ਬਰਡ ਆਇਆ ਆਪਣੇ ਬਾਲਕਨੀ ਦੇ ਵਿੱਚ ਉੱਡ ਕੇ ਬੈਠਾ ਅਤੇ ਉਹ ਮਦਰ ਮਦਰ ਮਤਲਬ ਹਾਂ ਇੱਥੇ ਆਪਣਾ ਬਾਲਕਨੀ 'ਚ ਥੋੜ੍ਹਾ ਐਕਸਟਰਾ ਸਮਾਨ ਜਿਹੜਾ ਵਾਧਾ ਘੱਟਦਾ ਹੁੰਦਾ ਆਪਾਂ ਰੱਖਿਆ ਹੋਇਆ ਵਾ ਅਤੇ ਉਹਦੇ ਉੱਤੇ ਨੇ ਇੱਕ ਜਗ੍ਹਾ ਜੀ ਬਣਾ ਕੇ ਆਪ ਹੀ ਆਪਦਾ ਆਲ੍ਹਣਾ ਬਣਾ ਕੇ ਘਰ ਬਣਾ ਕੇ ਇੱਕ ਮਦਰ ਆਈ ਆ ਹੈ ਨਾ ਮਦਰ ਕਬੂਤਰੀ ਉਹਨੇ ਦਿੱਤਾ ਆਂਡੇ ਫਿਰ ਹੁਣ ਉਹ ਹੈਗੇ ਬੱਚੇ ਕੱਢਣ ਦੇ ਤਿਆਰੀ ਵਿੱਚ ਹੈ ਨਾ ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ ਰੁਕੋ ਪ੍ਰੋਪਰ ਹੈ ਨਾ ਅਸਲੀ ਮੈਂ ਇਹ ਸਾਡਾ ਮਤਲਬ ਸਟੋਰੇਜ ਕਾਇੰਡ ਆਫ ਸਟੋਰੇਜ ਹੈ ਨਾ ਜਿਹੜਾ ਘਟੀਆ ਮਟੀਆ ਸਮਾਨ ਹੁੰਦਾ ਸੁੱਟਣ ਫੁੱਟਣ ਵਾਲਾ ਇਹ ਰਿਹਾ ਜਾਨਵਰ ਕਿਉਂ ਇਹਦੇ ਹੈਗੇ ਦੋ ਅੰਡੇ ਹੁਣ ਸਾਨੂੰ ਟਾਈਮ ਪੀਰੀਅਡ ਵੀ ਨਹੀਂ ਪਤਾ ਇੱਥੇ ਅਸੀਂ ਆਉਣਾ ਬੰਦ ਕਰਤਾ ਸਿਰਫ ਵੀਡੀਓ ਬਣਾਉਣਾ ਆ ਬੜਾ ਧਿਆਨ ਰੱਖੀਦਾ ਕੋਈ ਵੀ ਸਮਾਨ ਇੱਥੇ ਕੁਛ ਨਹੀਂ ਟੱਚ ਕਰਦੇ ਤਾਂ ਜੋ ਇਹਨੂੰ ਕੋਈ ਟੈਨਸ਼ਨ ਜਾਂ ਘਬਰਾਹਟ ਨਾ ਹੋਵੇ ਹੈ ਨਾ ਅਤੇ ਇਹਦਾ ਹੁਣ ਆਪਾਂ ਜਿੰਨਾ ਚਿਰ ਇਹ ਬੱਚੇ ਨਹੀਂ ਇਹਦੇ ਪੈਦਾ ਹੋ ਜਾਂਦੇ ਉਨਾ ਟਾਈਮ ਆਪਾਂ ਇਹਦੀ ਟੇਕ ਕੇਅਰ ਕਰਾਂਗੇ ਸਹੀ ਆ ਇਹਦਾ ਸਿਸਟਮ ਬਹੁਤ ਵਧੀਆ ਹਾਂ ਸਿਸਟਮ ਬਹੁਤ ਵਧੀਆ ਅਤੇ ਆਹ ਹੈਗੀ ਆਪਣੀ ਬਾਲਕਨੀ ਇੱਥੋਂ ਕੰਸਟਰਕਸ਼ਨ ਚੱਲਦਾ ਪਿਆ ਰੋਡ 'ਤੇ ਥੋੜ੍ਹੀ ਡਿਫੀਕਲਟੀ ਆਉਂਦੀ ਹੈ ਸਾਨੂੰ ਵੀ ਬੋਧੀ ਚੱਕੀ ਸੀ ਮੈਨੂੰ ਅਤੇ ਘੈਂਟ ਆ ਮਾਹੌਲ ਦਿਖਾਤਾ ਤੁਹਾਨੂੰ ਮਾਹੌਲ ਪੂਰਾ ਵਧੀਆ ਹੈ ਨਾ ਇਹਦੀ ਆਪਾਂ ਕੇਅਰ ਕਰਾਂਗੇ ਜਦ ਤੱਕ ਆਪਦੇ ਮਤਲਬ ਆਪਦੀ ਫੈਮਿਲੀ ਕੰਪਲੀਟ ਨਹੀਂ ਕਰ ਲੈਂਦੀ ਹੈ ਨਾ ਅਤੇ ਬੱਚੇ ਇਹਦੇ ਉੱਡਣ ਜੋਗੇ ਨਹੀਂ ਹੋ ਜਾਂਦੇ ਉਦੋਂ ਤੱਕ ਇੱਥੇ ਰੁਕੇ ਇਹ ਆਪਾਂ ਇਹਦੇ ਨਾਂ ਕਰਤਾ ਸਹੀ ਆ ਇੱਥੇ ਕੋਈ ਨਹੀਂ ਆਉਂਦਾ ਜਾਂਦਾ ਸਿਰਫ ਇਹਨਾਂ ਦਾ ਹੀ ਹੈ ਕਿਹਦਾ ਹਸਬੈਂਡ ਉਹ ਉੱਡ ਕੇ ਗਿਆ ਹੋਇਆ ਜੋਬ ਗਿਆ ਹੋਣਾ ਨਹੀਂ ਜਦੋਂ ਉਹ ਆਜੂਗਾ ਇਹਨੇ ਚੱਲੀ ਜਾਣਾ ਹਾਂ ਖਾਣ ਪੀਣ ਜਾਂਦੇ ਉਹਨੇ ਖਾਣਾ ਲੈਣਾ ਇਹਨਾਂ ਦਾ ਸਿਸਟਮ ਬੜਾ ਵਧੀਆ ਤੇ ਉਨੀ ਦੇਰ ਬੈਠੀ ਰਹੂਗੀ ਹੁਣ ਜਦੋਂ ਹੀ ਉਹ ਆ ਗਿਆ ਉਹਨੇ ਆਂਡਿਆਂ ਤੇ ਬੈਠ ਜਾਣਾ ਇਹਨੇ ਉੱਡ ਕੇ ਚੱਲੀ ਜਾਣਾ ਹਾਂ ਮਤਲਬ ਇਹ ਇਹ ਵੀ ਇੱਕ ਲਰਨਿੰਗ ਪੁਆਇੰਟ ਮਿਲਿਆ ਮਤਲਬ ਪ੍ਰੋਪਰ ਫੈਮਿਲੀ ਦੀ ਤਰ੍ਹਾਂ ਟ੍ਰੀਟ ਕਰਦੇ ਆ ਆਪਦੇ ਆਪ ਨੂੰ ਇਹ ਨਹੀਂ ਛੱਡਦੇ ਕਰਦਾ ਹਾਂ ਜਿੱਦਣਾ ਮਤਲਬ ਇਹਦਾ ਪ੍ਰੋਸੈਸ ਕੰਪਲੀਟ ਵੀ ਹੋ ਨਾ ਜਦੋਂ ਫੈਮਿਲੀ ਇਹਦੇ ਇਹਦੀ ਫੈਮਿਲੀ ਕੰਪਲੀਟ ਹੋਊ ਤੇ ਆਪਾਂ ਉਦੋਂ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਤੇ ਹੁਣ ਅਸੀਂ ਖੜੇ ਹਾਂ ਬਾਲਕਨੀ ਦੇ ਵਿੱਚ ਖਾ ਖਾ ਕੇ ਮਤਲਬ ਜ਼ਿਆਦਾ ਨਹੀਂ ਖਾਂਦੇ ਥੋੜ੍ਹਾ ਜਿਹਾ ਖਾ ਕੇ ਢਿੱਡ ਭਰ ਜਾਂਦਾ ਵਾ ਉਨਾ ਕੀ ਮਤਲਬ ਢਿੱਡ ਦਾ ਸਾਈਜ਼ ਉੱਡਾ ਕੀ ਹੋ ਜਾਂਦਾ ਮੇਰਾ ਤਾਂ ਵੈਸੇ ਬਹੁਤ ਵੱਡਾ ਹੋਇਆ ਢਿੱਡ ਹੈ ਨਾ ਤੇਰਾ ਵੀ ਹੈ ਨਾ ਅਤੇ ਲੇਕਿਨ ਚਾਹ ਦੀ ਤਲਬ ਲੱਗੀ ਹੈ ਚਾਹ ਪੀਣ ਨੂੰ ਦਿਲ ਕਰਦਾ ਚਾਹ ਚਾਹ ਮਤਲਬ ਕਾੜ ਕਾੜ ਕੇ ਜਿਹੜੀ ਬਣਾਉਂਦੇ ਹੁੰਦੇ ਨਾ ਸਰੀਮ ਕਾੜ ਕੇ ਚਾਹ ਪੱਤੀ ਪਾ ਕੇ ਹੈ ਨਾ ਦੁੱਧ ਘੱਟ ਹੋਵੇ ਚਾਹ ਪੱਤੀ ਜ਼ਿਆਦਾ ਹੋਵੇ ਉਹ ਪੀਣ ਨੂੰ ਦਿਲ ਕਰਦਾ ਬਣਾਏਗਾ ਫਿਰ ਬਣਾ ਲੈਂਦੇ ਹਾਂ ਇਹ ਛੋਟਾ ਭਰਾ ਮੇਰਾ ਇਹ ਦੇਖ ਲਾ ਇੱਦਾਂ ਹੁੰਦੀ ਕਹਾਣੀ ਅੱਛਾ ਇੱਕ ਤੁਹਾਨੂੰ ਥੈਂਕ ਯੂ ਸੋ ਮੱਚ ਜਿਹੜਾ ਆਪਾਂ ਲਾਸਟ ਵਲੌਗ ਅਪਲੋਡ ਕੀਤਾ ਹੈ ਨਾ ਪ੍ਰੀਵੀਅਸ ਵਲੌਗ ਜਾ ਕੇ ਦੇਖ ਲਿਓ ਅਗਰ ਜਿਹਨੇ ਨਹੀਂ ਦੇਖਿਆ ਹੈ ਨਾ ਔਰ ਜਿਹੜਾ ਨਵਾਂ ਕੋਈ ਸੁਣ ਰਿਹਾ ਥੈਂਕ ਯੂ ਸੋ ਮੱਚ ਆਪਣੇ ਜਾਣੀ ਕਿ ਵਿਊ ਹੁਣ ਥੋੜ੍ਹੇ ਇਨਕਰੀਜ਼ ਹੋਣ ਲੱਗੇ ਆ ਇਨਕਰੀਜ਼ ਵੀ ਹੋ ਰਹੇ ਨੇ ਹੈ ਨਾ ਅਤੇ ਉਹਦੇ ਮਤਲਬ ਉਹ ਸਾਨੂੰ ਬੂਸਟ ਵੀ ਦਿੰਦਾ ਕੰਮ ਹੈ ਨਾ ਅਤੇ ਕੈਮਰਾ ਚੱਕ ਕੇ ਬੰਦਾ ਵਲੌਗਿੰਗ ਸਟਾਰਟ ਕਰਦਾ ਹੈ ਨਾ ਮਿਹਨਤ ਵੀ ਕਰਦਾ
थोड़ा जहा एफर्ट पाया तो थोड़े व्यू इनक्रीज होए। थैंक यू सो मच। क्यों बाबे? थैंक यू बूझता हो जो व्यू बढ़ते प्यार मुहब्बत आ ना तो इदा मेहनत भी होंगी यह जी गल नहीं टाइम कट के यह जे पंगे लेने सारा कुछ तो लेकिन फिर भी थोड़े प्यार लिए थैंक यू सो मच। अगर बाहर गए तो असं थोड़ा लैके चलते हैं अदरवाइज अपना घर ही अब ब्लॉग कंप्लीट करना बॉस। चाह इन्हू मैं कहा बना दे यार लेकिन भाई ने बहुत वधिया सजेशन दिता कहना हम चाह तेन मैं पिला के लैके आना बहर जाके बहर जाके हाँ कह जी चाह मिलती है ना हाँ चल आ जा जवाक हरकत करते करते कद मन जहा थोड़ा बहर जाता वा है ना सियाने बैने हो गया लेकिन पिछले एक जवाक नहीं जाता वा क्यों सलीम बाइक खड़ी रहती यार कोई मैं देखा नहीं कोई ले आंदा नहीं लेके जांदा तेरा क्यों पैंदी आ तक चैंपियन बाहर आ गए गड्डी च बह गए ते चाह पीन चले सीधी जी गल हां असली में बाली वड्डी कोई गल नहीं मतलब असं वो करन चले वो करन चले असं चाह पीन चले तो थोन रश दिखा दिना देखो रश शीशा गंदा वा ओदली माफी हम दस मेनू की प्लान प्लान तो कुछ नहीं प्लान तो बनया हो ना माइक सिस्टम चाहिए की सेटअप होंगे बिलकुल नो आईडिया जीरो आईडिया पॉडकास्ट लई मतलब ये कहने का भी तू बई कर तेरे जो पर्स कार्ड आनू स्वैप मार समान मंगा इदा कहानी वो तो ऑर्डर होना है ना कितनी गल चल देख दे यार दो माइक सैट मंगा लें एक स्टूडियो टाइप छोटा स्पेस चाहिए आप बाकी अगर जो कि वीडियो देख रहे भी सानू तुसी दसना कि पॉडकास्ट का सैटअप की रिक्वायरमेंट है की चाहिए केड़ा केड़ा इक्यूपमेंट चाहिए है ना तो जो असी ऑर्डर करांगे जो मंगावांगे वापस केड़ा सैटअप है ज़्यादा आप हाई फाई या एक्सपेंसिव लैवल पर नहीं जाना जो अपना अफोर्डेबल होगा बजट के अंदर होगा तो वो देखांगे आप ठीक है तो जिदन आया समान ऑर्डर करके फिर आप रिवील भी कर देंगे मतलब ओपन करके तुम दिखा देंगे भी आह चीज़ असी मंगवाई है ठीक है छोटे गुड बाबा फिर आप जो पॉडकास्ट का सारा सैटअप ला लिया फिर दिल दिया गल् खुल के सारे पास दियाँ चलनियाँ फिर वो ब्लॉग आप लोड करा करा इस प्राणी को हमने बोला जब भी गाड़ी तुम अपना वाहन उठाओ उसको साफ किया करो हरामी साफ किया करो मेरा साफ होता ही हमेशा शीशा साफ किया करो बंदा रखा है कचाव करने है जी नहीं वीडियो नहीं क्लियर आती नहीं क्लियर आती पै गया कणियां पै गया कणियां पै गया तुम दिखा देना की हाल किया शीशे का देखिया कणियां पै गया कणियां इदा क्लियर नहीं आता Oh,
लो भी दोस्तो असि आ गए आप दे अड्डे ते मार्केट जिहड़ी आपां नूं पसंद आ हना इंडियन काइंड ऑफ मार्केट किप्स मार्केट दी यार आंदे हुंदे लुधियाने च किप्स मार्केट दा किहनूं पता किप्स मार्केट दा ओहदी वाइब जी आउंदी हुंदी आ फिर ओह टाइप जिहा दा कम्म लगदा रश पूरा पार्किंग लभ गए गड्डी ला के चाह फड़ के कप चाह पी के फ्रेश हो के गुड बॉय कोई गल नहीं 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 साफ हो जाना जो तो मेहनत करते हैं आपा रुपये लगने तेरे दस गड्डियां तो जो मैं ऐ लगता भी वधिया हाथ चल रहा मुंडे का इतने दस दराम लेंदे गड्डी धोन का क्यों सलीमे मैं कहना ला ला घंटा इतने चाह दे पैसे कढ लांगे हैं ਸਲੱਗ ਮੁੰਡਾ ਵਧੀਆ ਆਖੇ ਲੱਗਣ ਵਾਲਾ ਹੈਗਾ ਜਿੰਨੇ ਕੰਮ ਕਹੀਏ ਕਰ ਦਿੰਦਾ ਵਾ ਕਹਿਣੇ ਚ ਇਸ ਵਕਤ ਕਿਉਂ ਸਲੀਮ ਹਾਂ ਕਾਰ ਵਾਸ਼ ਮੈਂ ਕਿਹਾ ਕਰ ਲਈ ਕਾਰ ਵਾਸ਼ ਵਾਲਾ ਆਇਆ ਸੀ ਸਰ ਕਾਰ ਵਾਸ਼ ਮੈਂ ਕਰ ਲਈ ਕਰ ਲਈ ਤੂੰ ਕਿ ਤੂੰ ਦੱਸ ਤੂੰ ਕਰਾਉਣੀ ਚੱਲ ਓਕੇ ਮੈਨੂੰ ਕਹਿੰਦਾ ਚਾਹ ਪਾ ਫਿਰ ਚਾਹ टावल टिशू यूज करके ਕਿਹੜੇ ਬ੍ਰੈਂਡ ਦੇ ਆਇਆ ਫਿਲੀ ਚਾਹ ਆਪਣੀ ਰੈਡੀ ਹੋ ਰਹੀ ਆ ਬਈ ਚਲੋ ਬਾਈ ਉਹ ਵੀ ਦੋਸਤੋ ਚਾਹ ਲੈ ਲਈ ਆ ਫਿਲੀ ਦੀ ਤੇ ਕਿੱਦਾਂ ਬਾਈ ਟੇਸਟ ਕਰਕੇ ਦੱਸ मतलब तकरीबन वधिया लगी इहो जिहा टेस्ट हुंदा वा मतलब दिल नूं वी वधिया लग्गिया ना आके आपां टाइम भी खराब कीता इत्थे आ के लेकिन उह डर सीगा खराब हो जूगा लेकिन होया नहीं मजा आ गया क्यों ऐसा फिर चाह वधिया मिल गई पीण जोगी हैगी आ उह भी फिली फेमस आ उह दे येलो जिहा कलर दा बैच दा चाह लई फेमस आ ब्रांड बस चाह पी लई असीं हुण असीं घरे चलदे आ अज्ज दे ब्लॉग च ज़्यादा कुछ है नहीं सीगा क्योंकि रोजे चलते हैं मतलब ज़्यादा बाहर निकलना या वो हुंदा नहीं तो जॉब तो ड्यूटियां तो आके घरे फिर रात का बह के बस वही रूटीन आ एक महीना चलनी है ईद तो बाद फिर मतलब ब्लॉग होंगे कंटिन्यू यह जी गल नहीं होंगे लेकिन थोड़े होर एक्साइटेड जे ब्लॉग जो होंगे वधिया घैंट जे होर भी लैके आवा पास शीशा तो साफ किया भी मुंडे ने
ਲੇਕਿਨ ਉਹ ਜੀ ਗੱਲ ਨਹੀਂ ਬਣੀ ਲੇਕਿਨ ਬਹੁਤ ਚਮਕਾਤਾ ਬਹੁਤ ਇੰਪਰੂਵਮੈਂਟ ਹੋਈ ਤੇ ਆ ਹੈਗੀ ਸਾਡੀ ਕਿਪਸ ਮਾਰਕੀਟ ਹੈ ਰਾਵੀ ਵਾਲੇ ਨੇ ਕਿੰਨਾ ਉਹ ਬੋਰਡ ਬਦਲਣਾ ਚੇਂਜ ਕਰਤਾ ਬਹੁਤ ਇਹਨਾਂ ਨੇ ਹਾਂ ਉਹ ਸਾਡਾ ਸਪੈਸ਼ਲੀ ਬਿਰਿਆਨੀ ਵਾਲਾ ਇੱਥੇ ਅਸੀਂ ਬਿਰਿਆਨੀ ਖਾਣ ਆਉਂਦੇ ਹੁੰਦੇ ਹਾਂ ਵਧੀਆ ਹਾਂ ਬਿਰਿਆਨੀ ਵਾਲੇ ਬਿਰਿਆਨੀ ਖਾਣੀ ਇਹਦੇ ਕਾਰਨ ਸਾਰਾ ਉਹ ਹਾਂ ਡਿਨਰ ਹੀ ਹੁੰਦਾ ਆਪਣਾ ਪੂਰਾ ਪ੍ਰੋਪਰ ਨਾਲ ਵਾਲਾ ਨਵਾਂ ਖੁੱਲਿਆ ਬਾਈ ਹਾਂ ਨਾਲ ਵਾਲਾ ഇന്ത്യ മുണേ ഇവിടെ ഇവിടെ മുണേ നാടു ഇട്ടിൻ്റെ ਆਪਾਂ ਚੱਲੇ ਹੁਣ ਘਰ ਨੂੰ ਸਹੀ ਹੈ ਚਾਹ ਪੀ ਲਈ ਆ ਕੀੜਾ ਹੋ ਗਿਆ ਸ਼ਾਂਤ ਤੇ ਹੁਣ ਜਾਈਏ ਘਰ ਨੂੰ ਤੁਹਾਨੂੰ ਮਿਲਦਾ ਹੈ ਘਰੇ ਜਾ ਕੇ ਸਿੱਧਾ ਪਾਰਕਿੰਗ ਦੇ ਵਿੱਚ ਓਕੇ ਮਿੱਤਰੋ ਬਾਏ ਬਾਏ ਤੁਹਾਨੂੰ ਲੱਗਿਆ ਹੋਵੇ ਅਸੀਂ ਘਰੇ ਪਹੁੰਚ ਗਏ ਤੀਜਾ ਸਿਗਨਲ ਹੋ ਗਿਆ ਯਾਰ ਅਸੀਂ ਘਰੇ ਨਹੀਂ ਪਹੁੰਚੇ ਉੱਥੇ ਹੀ ਖੜੇ ਹਾਂ ਸਿਗਨਲ ਤੇ ਖੜੇ ਹਾਂ ਤੀਜਾ ਸਿਗਨਲ ਲੱਗ ਚੁੱਕਿਆ ਹੈ ਨਾ ਇਹ ਦੁਬਈ ਆ ਭਾਈ ਜੀ ਦੁਬਈ ਤੁਹਾਨੂੰ ਹੁਣ ਫੇਰ ਲੱਗਣਾ ਅਸੀਂ ਘਰੇ ਪਹੁੰਚ ਗਏ ਨਾ ਅਸੀਂ ਫੇਰ ਨੀ ਘਰੇ ਪਹੁੰਚੇ ਅਸੀਂ ਫੇਰ ਸਿਗਨਲ ਤੇ ਖੜੇ ਆ ਪਹੁੰਚਾਂਗੇ ਅਸੀਂ 2 ਮਿੰਟ ਤੱਕ ਅਗੇਨ ਅਗੇਨ ਸਿਗਨਲ ਅਗੇਨ ਸਿਗਨਲ ਬੋਇਸ ਸਿਗਨਲ ਸਿਗਨਲ ਟ੍ਰੈਫਿਕ ਮਾਰ ਦਿੰਦਾ ਯਾਰ ਇੱਥੇ ਕੰਸਟਰਕਸ਼ਨ ਚੱਲਦੀ ਆ ਥੋੜਾ ਔਖਾ ਹੋਇਆ ਪਿਆ ਵਾ ਇੱਕ ਹੀ ਰਸਤਾ ਆਉਣ ਦਾ ਤੇ ਇੱਕ ਹੀ ਰਸਤਾ ਜਾਣ ਦਾ ਕਿਉਂ ਸਲੀਮ ਇਦਾਂ ਫੇਰ ਤੁਹਾਨੂੰ ਹੁਣੀ ਲੈ ਕੇ ਚੱਲਦੇ ਆ ਬਿਲਡਿੰਗ ਦੇ ਅੰਦਰ ਬੈਰੀਅਰ ਚੱਕਤੇ ਨੇ ਬੈਰੀਕੇਡਸ ਜਿੱਥੋਂ ਸਟਾਰਟ ਕੀਤਾ ਸੀ ਉੱਥੇ ਆ ਕੇ ਅਸੀਂ ਖੜ ਗਏ ਕਿਉਂ ਹਾਂ ਤੇ ਸੁੱਟਣਾ ਹਾਂ ਸੁੱਟਣੇ ਆ ਤੇ ਚਾਹ ਪੀ 9 ਵਜੇ 9 ਹਾਂ 9 ਪਤਾ ਨਹੀਂ ਟਾਈਮ ਦਾ ਵੱਜ ਗਿਆ ਕਾਫੀ ਟਾਈਮ ਹੋ ਗਿਆ ਘਰੇ ਜਾਂਦੇ ਹਾਂ ਅਤੇ ਇੱਥੇ ਹੀ ਵਲੌਗ ਦੀ ਸਮਾਪਤੀ ਅਸੀਂ ਕਰਦੇ ਹਾਂ ਕਿਉਂ ਸਲੀਮੇ ਬਾਬਾ ਬਾਬਾ